ਸਾਨੂੰ ਸ਼ੌਂਕ ਇਸ ਤਰ੍ਹਾਂ ਆਇਆ ਜੀ, ਸਾਡਾ ਮੁੰਡਾ ਸੀ ਬਾਹਰ, ਉਹਨੇ ਵੀਡੀਓ ਤੇ ਕਿਤੇ ਵੇਖ ਕੇ ਤੇ ਉਹ ਆਪਣਾ ਨੈਟ ਤੇ ਸੌਦਾ ਕਰ ਲਿਆ। ਸਾਨੂੰ ਫੋਨ ਕੀਤਾ, ਉਹ ਜਾ ਕੇ ਬੱਕਰੀਆਂ ਲੈ ਉੱਥੋਂ। ਅਸੀਂ ਉੱਥੇ ਟੁਰ ਗਏ। ਅੱਛਾ। ਉੱਥੇ ਜਾ ਕੇ ਨਾਲ ਮਾਲ ਖਰੀਦ ਕੇ ਆਂਦਾ, ਕੋਈ 64 ਮਾਲ ਸੀ। ਲਿਆਂਦਾ ਹੁੰਦਿਆਂ ਇਹਨਾਂ ਨੂੰ ਕੋਈ ਰਾਹ 'ਚ ਬਾਰਿਸ਼ ਬੁਰਿਸ਼ ਵਾਹਵਾ ਹੋਈ, ਟਰੱਕ ਦੇ ਵਿੱਚ ਕੋਈ 2-3 ਘੰਟੇ ਵਿੱਚੋਂ ਤਰਪਾਲ ਜੋ ਅੱਡਾ ਡੇ ਭੇਜਦੀਆਂ ਰਹੀਆਂ ਵਿਚਾਰੀਆਂ ਵਿੱਚ। ਅੱਛਾ। ਪਿੰਡ ਲੈਂਦੀਆਂ, ਪਿੰਡ ਆਉਂਦੀਆਂ, ਇੱਥੇ ਦਿਹਾੜੀ ਕਾਣ ਮਾਰ ਰਹੀ ਤੇ ਟਰੱਕ 'ਚ ਵੀ ਪਾਣੀ ਖਲੋਤਾ ਸੀ। ਟਰੱਕ 'ਚ ਇਹਨਾਂ ਨੇ ਪਾਣੀ ਖਲੋ ਗਿਆ ਸੀ ਗੋਡੇ ਗੋਡੇ। ਇਹਨਾਂ ਦੀ ਆਪਣੀ ਹੀਟ ਸੀ ਕੋਈ, ਉਹ ਪਾਣੀ ਦਾ, ਫਿਰ ਉੱਥੇ ਇਹਨਾਂ ਦਾ ਕੰਮ ਹੋ ਗਿਆ। ਜੋ ਸਾਨੂੰ ਕਿਸੇ ਆਖਿਆ ਅਸੀਂ ਲਿਆ ਲੈਂਦੇ ਹੀ ਆ, ਆਪਣੇ ਲੋਹਾਂ घट नहीं सी, रात भी नहीं सोते, दिन भी नहीं सोते। बिस्मिल्लाहिर्रहमानिर्रहीम। अस्सलाम वालेकुम तमाम दोस्त साहब, आपको फार्मिंग गाइड में खुश आमदीद। दोस्तों अभी इस वीडियो में बहुत सी मालूमाती बातें रहती हैं। चाचा जी अपना पूरा तजर्बा शेयर करेंगे, कैसे उनको नुकसान हुआ और कैसे वो उस नुकसान से अभी बच जाएंगे और कैसे उन्होंने अपनी बकरियों को रिकवर किया। हमारे चैनल फार्मिंग गाइड को सब्सक्राइब करें और बेल आइकन दबा दें। अगर आप फेसबुक पर हैं तो हमारे पेज को लाइक करें, वीडियो को लाइक और शेयर ज़रूर किया करें। अगर कोई मसला हो तो कमेंट बॉक्स इस्तेमाल किया करें। तो चलिए जी शुरू करते हैं। अस्सलाम वालेकुम। वालेकुम सलाम जी। चाचा जी की हाल चाल है? खैर शुक्र अल्लाह का, दुआवां जी। चाचा की ना अपना? मोहम्मद रफीक जी नंबरदार। चाचा मोहम्मद रफीक नंबरदार। ए पिंड केड़ा? पिंड कामों के कलां, जिला सियालकोट। अच्छा चाचा दस्या जे कि साढ़े इलाके च चिट्टियां बकरियां घट ने। हाँ जी। तुहानू किस तरह शौक आ गया इन्हां दा? ਸਾਨੂੰ ਸ਼ੌਂਕ ਇਸ ਤਰ੍ਹਾਂ ਆਇਆ ਜੀ, ਸਾਡਾ ਮੁੰਡਾ ਸੀ ਬਾਹਰ। अच्छा। ਉਹਨੇ ਵੀਡੀਓ ਤੇ ਕਿਤੇ ਵੇਖ ਕੇ ਤੇ ਉਹ ਆਪਣਾ ਨੈਟ ਤੇ ਸੌਦਾ ਕਰ ਲਿਆ। अच्छा। ਸਾਨੂੰ ਫੋਨ ਕੀਤਾ, ਉਹ ਜਾ ਕੇ ਬੱਕਰੀਆਂ ਲੈ ਉੱਥੋਂ। अच्छा। ਉਹ ਅਸੀਂ ਉੱਥੇ ਟੁਰ ਗਏ। अच्छा। ਉੱਥੇ ਜਾ ਕੇ ਨਾਲ ਮਾਲ ਖਰੀਦ ਕੇ ਆਂਦਾ, ਕੋਈ 64 ਮਾਲ ਸੀ। अच्छा। ਉਹ ਲਿਆਂਦਾ ਹੁੰਦਿਆਂ ਇਹਨਾਂ ਨੂੰ ਕੋਈ ਰਾਹ 'ਚ ਬਾਰਿਸ਼ ਬੁਰਿਸ਼ ਵਾਹਵਾ ਹੋਈ, ਟਰੱਕ ਦੇ ਵਿੱਚ ਕੋਈ 2-3 ਘੰਟੇ। अच्छा। ਵਿੱਚੋਂ ਤਰਪਾਲ ਜੋ ਅੱਡਾ ਡੇ ਭੇਜਦੀਆਂ ਰਹੀਆਂ ਵਿਚਾਰੀਆਂ ਵਿੱਚ। अच्छा। ਪਿੰਡ ਲੈਂਦੀਆਂ, ਪਿੰਡ ਆਉਂਦੀਆਂ, ਇੱਥੇ ਦਿਹਾੜੀ ਕਾਣ ਮਾਰ ਰਹੀ ਤੇ ट्रक 'ਚ ਵੀ ਪਾਣੀ ਖਲੋਤਾ ਸੀ। ਟਰੱਕ 'ਚ ਇਹਨਾਂ ਨੇ ਪਾਣੀ ਖਲੋ ਗਿਆ ਸੀ ਗੋਡੇ ਗੋਡੇ। ਇਹਨਾਂ ਦੀ ਆਪਣੀ ਹੀਟ ਸੀ ਕੋਈ, ਉਹ ਪਾਣੀ ਦਾ, ਫਿਰ ਉੱਥੇ ਇਹਨਾਂ ਦਾ ਕੰਮ ਹੋ ਗਿਆ। अच्छा। ਪਿੰਡ ਆਉਂਦੀਆਂ ਅੱਗੋਂ ਪਾਣੀ ਲਾਗ ਹੋ ਗਈ ਇਹਨਾਂ ਨੂੰ। अच्छा। ਉਹ ਜਨਾਬ ਅਸੀਂ ਚਾਰਾ ਕਰੀ ਗਏ ਆ, ਨਵੇਂ ਬੰਦੇ ਹੈ ਜੋ ਕੋਈ ਸਾਨੂੰ ਦੱਸਦਾ ਰਿਹਾ ਪਿਆ ਲਿਆ ਕੇ ਦਿਓ, ਅਸੀਂ ਉਹ ਦੇਈ ਗਏ ਆ। ਜੋ ਟੀਕੇ ਕਿਸੇ ਦੱਸਣੇ ਟੀਕੇ ਲੈਂਦੇ ਨੇ। अच्छा। ਜੇ ਕਿਸੇ ਆਖਿਆ ਪਾਊਡਰ ਦੇ ਉਹ ਲੈਂਦਾ, ਜੇ ਕਿਸੇ ਆਖਿਆ ਫਕੀਲਾ ਉਹ ਲੈਂਦੀ ਹੈ। अच्छा। ਹਰ ਸ਼ਾਮ ਮਸਾਂ ਜਿਹੜੀ ਵੀ ਸਾਨੂੰ ਕਹਿੰਦੇ ਸੀ ਅਸੀਂ ਘੱਟ ਨਹੀਂ ਕੀਤੀ ਇਹਨਾਂ ਨੂੰ। अच्छा। ਉਹ ਹੁਣ ਆਣ ਕੇ ਅੱਲਾ ਦਾ ਸ਼ੁਕਰ ਹੈ ਕਿ 34-35 ਬੱਕਰੀਆਂ ਬਚੀਆਂ ਨੇ। अच्छा। ਬਾਕੀ ਬੱਕਰੀਆਂ ਜਿਹੜੀਆਂ ਨੇ 20-21 ਹਿਸਾਬ ਨਾਲ ਨੁਕਸਾਨ ਹੋ ਗਈਆਂ ਨੇ। ਕਿੰਨਾ ਟਾਈਮ ਲੱਗਾ 20 ਨੁਕਸਾਨ ਹੁੰਦੇ? ਇਹ ਕੋਈ ਟਾਈਮ ਨਹੀਂ ਜੇ ਲੱਗਾ, ਮੈਂ ਕੋਈ ਨਾ 8-10 ਦਿਨਾਂ 'ਚ ਗਈਆਂ। 8-10 ਦਿਨਾਂ 'ਚ? ਹਾਂਜੀ। ਤੇ ਲਿਆਂਦਿਆਂ ਕਿੰਨੀ ਦੇਰ ਹੋ ਗਈ? ਲਿਆਂਦਾ ਮਹੀਨਾ ਡੇਢ ਹੋ ਗਿਆ। ਮਹੀਨਾ ਡੇਢ ਹੋ ਗਿਆ। ਅੱਛਾ, ਤੁਹਾਨੂੰ ਇਹਦਾ ਮਤਲਬ ਹੈ ਕਿ ਟਰੱਕ ਦੇ ਵਿੱਚ ਬਾਰਿਸ਼ ਦੀ ਵਜ੍ਹਾ ਤੋਂ ਨੁਕਸਾਨ ਹੋਇਆ? ਹਾਂਜੀ, ਉਹਦੀ ਵਜ੍ਹਾ ਨਾਲ ਉੱਥੇ ਹੀ ਕੰਮ ਹੋ ਗਿਆ ਬੱਕਰੀਆਂ ਦਾ। ਇਹਨਾਂ ਦੀ ਕੋਈ ਆਪਣੀ ਹੀਟ ਸੀ, ਕੋਈ ਗਰਮੀ ਨਹੀਂ। ਉੱਤੇ ਤਰਪਾਲ ਨਹੀਂ ਦਿੱਤੀ? ਤਰਪਾਲ ਉੱਤੇ ਦਿੱਤੀ ਹੈ, ਹਨੇਰੀ ਫੰਡ ਜਾਂਦੇ ਹੁਣ ਇੰਨਾ ਕੁ ਆਇਆ ਸੀ ਨਾ ਕਿ ਹਰ ਸ਼ੈ ਉੱਡ ਗਈ। ਇਹਦਾ ਮਤਲਬ ਖਿਲਾਰ ਲੈਣੀ ਚਾਹੀਦੀ ਆਉਂਦੀਆਂ ਹਨ ਮੋਟਰਵੇ ਤੇ। ਅੱਛਾ। ਮੋਟਰਵੇ ਤੇ ਤਾਂ ਆਉਂਦੀਆਂ ਹਨ ਕਿ ਇਹਨਾਂ ਨੂੰ ਹਲਾਰਾ ਨਾ ਲੱਗੇ ਬੱਕਰੀਆਂ। ਅੱਛਾ। ਕਿਉਂਕਿ ਸਫ਼ਰ ਹੈ, ਸਫ਼ਰ 'ਚ ਹਲਾਰਾ ਲੱਗੇ ਕੋਈ ਥੱਲੇ ਜਿਹੜੀ ਆ ਗਈ ਮਰ ਜਾਏਗੀ। ਅੱਛਾ। ਕਿਰਾਇਆ ਵੱਧ ਭਰ ਛੜੋ ਤੇ ਮੋਟਰਵੇ ਤੇ ਖੜਨੀ ਹੈ। ਅੱਛਾ। ਉਹ ਫਿਰ ਰਾਹ ਜਾਣ ਕੇ ਜਦੋਂ ਬਾਰਿਸ਼ਾਂ ਦੇ ਲੱਥੀ ਜਾਣਾ, ਫਿਰ ਨੇੜੇ ਕੋਈ ਨਾ ਤਾਂ ਪੈਟਰੋਲ ਪੰਪ ਹੁੰਦਾ। ਅੱਛਾ। ਕਿਰਾਇਆ ਘੰਟੇ ਬਾਰਿਸ਼ ਵਰਦੀ ਰਹੀ, ਹਨੇਰੀ ਫੰਡਾ। ਅੱਛਾ। ਤਰਪਾਲ ਵੀ ਉੱਡ ਗਈ। ਅੱਛਾ। ਫਿਰ ਅੱਗੇ ਪੰਪ ਕੋਈ ਆ, ਉੱਥੇ ਫਿਰ ਖਿਲਾਰ ਕੇ ਨਾ ਆਇਆ ਤਾਂ ਪਾਣੀ ਟਰੱਕ 'ਚੋਂ ਜਿਹੜਾ ਨੀਵਾਂ ਪਾਸਾ ਕੀਤਾ ਵੀ ਨਿਕਲੇ। ਪਾਣੀ ਇਹਨਾਂ ਦੇ ਇੱਥੋਂ ਤਾਂ ਨਹੀਂ ਗਲ ਹੋ ਗਿਆ। ਅੱਛਾ। ਉਹ ਕੱਢਿਆ ਕੁੱਢਿਆ ਨੇ, ਫਿਰ ਉੱਤੇ ਤਰਪਾਲ ਪਾਈ, ਫਾਇਦਾ ਕੋਈ ਨਹੀਂ, ਭੱਜ ਗਈਆਂ। ਉਹ ਇਸ ਤਰ੍ਹਾਂ ਦਾ ਕੰਮ ਬਣਿਆ ਹਜੇ ਉਹਦੇ। ਅੱਛਾ। ਅਸਲ ਵਿੱਚ ਉਹ ਹੀ ਇਹਨਾਂ ਨੂੰ ਲੈ ਗਿਆ ਕੰਮ ਅੱਗੋਂ। ਪਿੰਡ ਆਈਆਂ ਨੇ, ਪਿੰਡ ਵੀ ਕੋਈ ਦਿਹਾੜੀ ਕਾਣ ਮਾਰ ਰਹੀ। ਅੱਛਾ। ਕੁਝ ਅਸੀਂ ਨਵੇਂ ਬੰਦੇ ਸਾਨੂੰ ਪਤਾ ਨਹੀਂ ਸੀ। ਅੱਛਾ। ਅਸਾਂ ਹੁੰਦਿਆਂ ਸਾਰੇ ਇਹਨਾਂ ਨੂੰ ਵਾਹਣਾ ਸਟਾਲੇ ਦਾ ਇੱਥੋਂ ਖੜਿਆ ਸੀ ਮੱਝਾਂ ਦੇ। ਅੱਛਾ। ਉਹ ਇਹਨਾਂ ਕੇ ਸੁੱਟ ਦਿੱਤਾ, ਪੈਰੀ ਲਾਇਆ ਸੀ ਟਰੱਕ। ਅੱਗੇ ਸੁੱਟ ਦਿੱਤਾ, ਖਾਓ ਇਹ ਖਾਣ ਦਾ ਵੀ। ਉਹ ਇਹਨਾਂ ਨੂੰ ਨਾ ਇਹਨਾਂ ਹਰਿਓਲ ਪੱਠਾ ਉੱਧਰ ਵੇਖਿਆ ਸੀ, ਉਹ ਇਹਨਾਂ ਨੂੰ ਸਿਖਾਇਆ ਨਹੀਂ। ਅੱਛਾ। ਭਾਈ ਕਰਦੇ ਰਹੇ ਚਾਰਾ, ਜੋ ਸਾਨੂੰ ਕਿਸੇ ਆਖਿਆ ਸੀ ਲਿਆ ਲਿਆ ਦੇਈ ਆ। ਆਪਣੇ ਲੋਹਾਂ ਘੱਟ ਨਹੀਂ ਸੀ, ਰਾਤ ਵੀ ਨਹੀਂ ਸੁੱਤੇ, ਦਿਨ ਵੀ ਨਹੀਂ ਸੁੱਤੇ। ਤੇ ਕਿਹੜੇ ਚਾਰੇ ਨਾਲ ਫਾਇਦਾ ਹੋਇਆ ਫਿਰ? ਇਹ ਫਾਇਦਾ ਹੁਣ ਸਾਡੇ ਹਿਸਾਬ ਨਾਲ ਇਹੋ ਹੀ, ਜਦ ਅਸੀਂ ਹੁਣ ਕੋਈ ਸ਼ਾਇਦ ਨਹੀਂ ਇਹਨਾਂ ਨੂੰ ਦਿੰਦੇ। ਅਸੀਂ ਇਹਨਾਂ ਨੂੰ ਵੇਸਣ ਤੇ ਸ਼ੱਕਰ ਘੋਲ ਕੇ ਪਾਣੀ ਪਿਆਉਂਦੇ ਹਾਂ। ਅੱਛਾ। ਜਾਂ ਕਿਤੇ ਚੌਥੇ ਪੰਜਵੇਂ ਦਿਨ ਕੋਈ 10 ਮਿਰਚਾਂ ਆਉਂਦੀਆਂ ਨੇ। ਅੱਛਾ। ਕੋਈ ਥੋੜਾ ਕੁ ਲੂਣ ਪਾਈਦਾ। ਅੱਛਾ। ਇੱਕ ਚਮਚੀ ਇਹਨਾਂ ਨੂੰ ਚੌਥੇ ਦਿਨ ਦੇ ਖਾਂਦੇ ਅਸੀਂ। ਅੱਛਾ। ਉਹ ਚੁਗਦੀਆਂ ਨੇ, ਰਾਈਦੀਆਂ ਨੇ ਆਪਣੇ। ਤੁਹਾਡੇ ਖਿਆਲ ਨਾਲ ਇਹਦਾ ਫਾਇਦਾ ਹੋਇਆ? ਸਾਡੇ ਹਿਸਾਬ ਨਾਲ ਇਹ ਫਾਇਦਾ ਗਿਆ। ਲੱਸੀ ਜਿਹੜਾ ਪਾਣੀ ਇਹਨਾਂ ਨੂੰ ਪਿਆਲਦੇ ਨਾ ਅਸੀਂ ਵੇਸਣ ਦਾ। ਅੱਛਾ। ਇਹਨਾਂ ਦੇ ਅੰਦਰ ਪੈ ਗਈ ਸੀ ਅੱਗ ਬੱਕਰੀਆਂ ਦੀ। ਅੱਛਾ। ਉਹ ਵੇਸਣ ਵੀ ਠੰਡਾ, ਸ਼ੱਕਰ ਵੀ ਠੰਡੀ, ਉਹਨਾਂ ਦੇ ਅੰਦਰੋਂ ਅੱਗ ਜਿਹੀ ਉਂਝ ਬੁਝਦੀ, ਬੱਕਰੀਆਂ ਸੈੱਟ ਹੁੰਦੀਆਂ ਜਾਂਦੀਆਂ।
तो तुहाडे भाई हरी कोई पुदीने दी चटनी दस जान पे फक्की पुदीने नाल बनांदे ने ਉਹ ਵੀ ਦੇਈਦਾ ਉਹ ਕੀ ਉਹ ਦੱਸੋ ਹਾਂ ਉਹ ਇੱਕ ਤੇ ਆ ਹਜੇ ਨਾਰਦਾਣਾ ਅੱਛਾ ਤੇ ਪੂਤਨਾ ਅੱਛਾ ਇਹਨਾਂ ਨੂੰ ਘੋਟ ਕੇ ਨਾ ਅੱਛਾ ਇਹਦਾ ਉਹ ਪਾਣੀ ਬਣਾ ਦੇਦਾ ਅੱਛਾ ਉਹ ਪਾਣੀ ਵੀ ਇਹਨਾਂ ਨੂੰ ਦੇਈਦਾ ਥੋੜਾ ਥੋੜਾ ਕਿੰਨੇ ਦਿਨਾਂ ਬਾਅਦ ਉਹ ਦਿੰਦੇ ਹੋ ਉਹ ਬਸ ਜਦੋਂ ਮਰਜ਼ੀ ਦੇਖ ਲਓ ਉਹਦੀ ਕਿਹੜਾ ਕੋਈ ਤਰਾਜ ਉਹ ਠੰਡੀ ਸ਼ਾਇਦ ਨਾਰਦਾਣਾ ਵੀ ਠੰਡਾ ਪੂਤਨਾ ਵੀ ਠੰਡਾ ਅੱਛਾ ਹਾਂਜੀ ਤੇ ਆਪਣਾ ਜਿਹੜਾ ਉਹ ਮਸਲਾ ਉਹਨਾਂ ਦੇ ਫੋਗ ਫਾਗ ਵੱਧਦੇ ਹਨ ਹਾਂ ਪਾਣੀ ਕੱਢ ਲੈਣਾ ਫੋਗ ਜਿਹੜੇ ਹੋਣੇ ਉਹ ਇੰਝ ਇਹਨਾਂ ਦੇ ਅੱਗੇ ਕਰੀਏ ਖਾ ਖੜਦੀਆਂ ਇਹ ਮਤਲਬ ਕਿ ਤੁਹਾਨੂੰ ਨਾਰਦਾਣੇ ਔਰ ਪੂਤਨੇ ਦੀ ਫੱਕੀ ਨੇ ਫਾਇਦਾ ਦਿੱਤਾ ਤੇ ਵੇਸਣ ਦੇ ਪਾਣੀ ਨੇ ਤੇ ਸ਼ੱਕਰ ਦੇ ਪਾਣੀ ਹਾਂਜੀ ਬਿਲਕੁਲ ਤੇ ਇਹ ਸਾਰੀਆਂ ਚੀਜ਼ਾਂ ਠੰਡੀਆਂ ਨੇ ਇਹਨਾਂ ਨੂੰ ਭੈੜੀਆਂ ਨਹੀਂ ਲੱਗਦੀਆਂ ਸਾਰੀਆਂ ਚੀਜ਼ਾਂ ਠੰਡੀਆਂ ਕੋਈ ਗਰਮ ਨਹੀਂ ਨਾਲ ਦਿੰਦੇ ਦਾਣਾ ਦੂਣਾ ਕੋਈ ਸ਼ਹਿਰ ਨਹੀਂ ਜੇ ਅਸੀਂ ਪਾਉਂਦੇ ਜਦੋਂ ਅਸੀਂ ਦਾਣਾ ਪਾਉਂਦੇ ਹਨ ਸਾਡੀਆਂ ਬੱਕਰੀਆਂ ਰੋਜ਼ ਫੁੜਕਦੀਆਂ ਅੱਛਾ ਇੱਕ ਦਿਨ ਸਾਨੂੰ ਇੱਥੋਂ ਬੰਦੇ ਆ ਕੇ ਸੈਣੇ ਆਈ ਦੇ ਅੱਛਾ ਉਹ ਪਿੰਡ ਸੈਣੇ ਵਾਲੇ ਅੱਛਾ ਉਹ ਆਖਿਆ ਜਮਾਇਸ਼ ਤੌਰ ਤੇ ਇੱਕ ਸਾਡਾ ਇਲਾਜ ਕਰੋ ਅੱਛਾ ਆਖਿਆ ਦੱਸੋ ਉਹਨਾਂ ਆਖਿਆ ਜੀ 5 ਕਿਲੋ ਲਿਆਓ ਤੁਸੀਂ ਹਾਰਿਓ ਤੇ 5 ਕਿਲੋ ਲਿਆਓ ਤੁਸੀਂ ਮਾਏ ਮੇਥਰੇ ਤੇ 5 ਕਿਲੋ ਵਿੱਚ ਤੁਸੀਂ ਕਣਕ ਪਾਣੀ ਹੈ ਅੱਛਾ ਉਹ ਤੁਸੀਂ ਜਨਾਬ ਇਹਨਾਂ ਨੂੰ ਸਵੇਰੇ ਨੇਰਨੇ ਪੇਟ ਅੱਧ ਪਾਫੀ ਬੱਕਰੀ ਨੂੰ ਚਾਰਨਾ ਅੱਛਾ ਬੱਕਰੀਆਂ ਤੁਹਾਡੀਆਂ ਸੈੱਟ ਹੋ ਜਾਣੀਆਂ ਅੱਛਾ ਉਹ ਭਾਈ ਜੀ ਅਸੀਂ ਰਾਤੀ ਝਾੜ ਬੈਠੇ ਆ ਇਹਨਾਂ ਨੂੰ ਅੱਛਾ ਅੱਗੋਂ ਦਿਨੇ ਸਾਡੀ ਤਾਂ ਕੋਈ ਇੱਧਰ ਫੁੜ ਕੇ ਜਾ ਪੈਂਦੀ ਸੀ ਤੇ ਕੋਈ ਇੱਧਰ ਜਾ ਪੈਂਦੀ ਅੱਛਾ 5-6 ਮਰ ਗਈਆਂ ਉਦੋਂ ਉਸ ਇਲਾਜ ਨਾਲ ਉਸ ਇਲਾਜ ਨਾਲ ਤੇ ਫਿਰ ਇੱਥੋਂ ਦਾ ਮਤਲਬ ਹੈ ਕਿ ਨੀਮ ਕੀਮ ਤੇ ਜਾਣ ਦਾ ਖਤਰਾ ਇਹਨਾਂ ਦੇ ਅੰਦਰ ਅੱਗੇ ਅੱਗੋਂ ਉਹ ਵੀ ਗਰਮ ਛਾਵਾਂ ਹਨ ਸਾਰੀਆਂ ਉਹ ਇਹਨਾਂ ਦਾ ਕਲੇਜਾ ਨਹੀਂ ਸਾਰਿਆ ਅੱਛਾ ਫੁੜ ਗਈਆਂ ਬੱਕਰੀਆਂ 6-7 ਦਿਨ ਸਾਡੀਆਂ ਦਿਹਾੜੀ 'ਚ ਮਰ ਗਈ ਕਦੀ ਕਿਸੇ ਡਾਕਟਰ ਨੇ ਨਹੀਂ ਵਿਖਾਈਆਂ ਡਾਕਟਰ ਹੁੰਦਾ ਰਿਹਾ ਤੀਸਰੇ ਦਿਨ ਡਾਕਟਰ ਦੀ ਡਿਊਟੀ ਲਾਈ ਫਿਰ ਚੈੱਕ ਕਰਨੀ ਹੈ ਅੱਛਾ ਤੀਸਰੇ ਦਿਨ ਹੁੰਦਾ ਇਹਨੂੰ ਫੀਸ ਦੇ ਟੀਕੇ ਲਾ ਕੇ ਜਾਂਦੇ ਫਾਜ਼ਤੀ ਟੀਕੇ ਵੱਖਰੇ ਲਵਾਉਂਦੇ 5 ਗ੍ਰਾਮ ਦੇ ਵੱਖਰੇ ਲਵਾਉਂਦੇ ਹਾਂ ਫਿਰ ਇੱਕ ਹੋਰ ਨੈਰੋ ਵੀ ਕਿਸੇ ਟੀਕੇ ਦਾ ਨਾਮ ਲੈਂਦੇ ਤਾਕਤ ਦਾ ਨੀਰੋ ਮਹਿੰਗਾ ਹੁੰਦਾ ਉਹ ਵੀ ਲਿਆ ਕੇ ਲਵਾਉਂਦੇ ਰਹੇ ਕੋਈ ਕੰਮ ਛੱਡਿਆ ਨਹੀਂ ਜਿਹੜਾ ਕੀਤਾ ਨਹੀਂ ਇਹਨਾਂ ਨੂੰ ਹੁਣ ਅੱਲਾ ਦਾ ਸ਼ੁਕਰ ਹੁਣ ਮਾਲ ਸਾਡਾ ਸੈੱਟ ਫਿਰ ਹੁਣ ਤੁਹਾਨੂੰ ਪਤਾ ਬਿਮਾਰੀਆਂ ਉੱਠਿਆ ਹੁਣ ਹੋਸ਼ ਤੇ ਜਰਾ ਸਹੀ ਨਾ ਹੋਣੀ ਠੀਕ ਹੈ ਬਾਕੀ ਮਾਲ ਠੀਕ ਹੈ ਸਾਡਾ ਹੁਣ ਦੇਖਿਆ ਨਹੀਂ ਮਾਲ ਤੁਹਾਡਾ ਸੋਹਣਾ ਹੈ ਕੱਢ ਕੇ ਹਾਂ ਦਾ ਕੱਲ ਦਾ ਡੱਕੇ ਆ ਅੱਛਾ ਅੱਛਾ ਹੁਣ ਸ਼ਾਮੀ ਜਾਣਾ ਨਾ ਵੱਖੀਆਂ ਤੋਂ ਬਾਹਰ ਹੋ ਕੇ ਜਾਣਾ ਬਿਲਕੁਲ ਜੀ ਬਿਲਕੁਲ ਅੱਛਾ ਚਾਚੂ ਜੀ ਚੋਟ ਬੱਕਰੀਆਂ ਤੋਂ ਆਹ ਕਿੰਨੇ ਦੀਆਂ ਲਿਆਉਂਦੀਆਂ ਹਨ ਚੋਟ ਹਾਂਜੀ ਇਹ ਜੀ ਸਾਨੂੰ ਇੱਥੇ ਆਣ ਕੇ ਪੈ ਗਈਆਂ 15 ਲੱਖ 30 ਹਜ਼ਾਰ ਤੇ ਸਣੇ ਕਿਰਾਏ ਹਾਂਜੀ ਮਾਸ਼ਾਅੱਲਾ ਤੇ ਉਮਰ ਕਿੰਨੀ ਸੀ ਇਹਨਾਂ ਦੀ ਬੱਕਰੀਆਂ ਦੀ ਹਾਂਜੀ ਬੱਕਰੀਆਂ ਵਿੱਚ ਛੋਟੀਆਂ ਭੱਠਾਂ ਜਾਂ ਵੱਖੀਆਂ ਜੀ ਨਿੱਕੀਆਂ ਹਾਂਜੀ ਹਾਂਜੀ ਤੇ ਵਿੱਚ ਵੱਡੀਆਂ ਭੱਠਾਂ ਨੇ ਆ ਜਿਹੜੀਆਂ ਤੇ ਸੂਣ ਵਾਲੀਆਂ ਵੀ ਹਨ ਵਿੱਚ ਇਹ ਵਿੱਚ ਵੱਖੀਆਂ ਜਿਹਾ ਨੇ ਭੱਠਾਂ ਸੂਣ ਵਾਲੀਆਂ ਵੀ ਅੱਛਾ ਇਹ ਬੱਕਰਾ ਜਿਹੜਾ 65000 ਦਾ ਕੱਲਾ ਹੀ ਆਇਆ ਸਾਰੀਆਂ ਵਿੱਚ ਬੱਕਰੀਆਂ ਹੀ ਹਨ ਬੱਕਰੇ ਕਿੰਨੇ ਹਨ ਇੱਕ ਆ ਬੱਕਰਾ ਹਾਂ ਇੱਕ ਹੋਰ ਹੈ ਛੋਟਾ ਸੀ ਜਰਾ ਅੱਛਾ ਉਹ ਵੀ ਮਰ ਗਿਆ ਸੀ ਉਹ ਮਰ ਗਿਆ ਹਾਂਜੀ ਇੱਕ ਜੋੜਾ ਸੀ ਬੱਕਰੀ ਦੇ ਮਗਰ ਅੱਛਾ ਇੱਕ ਲੇਲੀ ਤੇ ਲੇਲਾ ਅੱਛਾ ਇੱਕ ਦਿਨ ਲੇਲੀ ਮਰ ਗਈ ਇੱਕ ਦਿਨ ਲੇਲਾ ਮਰ ਗਿਆ ਨਹੀਂ ਫਿਰ ਉਸ ਹਿਸਾਬ ਨਾਲ ਲੱਭੀਆਂ ਤੇ ਤੁਹਾਨੂੰ ਵਾਰੇ 'ਚ ਹੀ ਹਨ ਹਾਂਜੀ ਤੇ ਐ ਸਹੀ ਹਨ ਲੇਕਿਨ ਤੁਹਾਨੂੰ ਫਿਰ ਜਾਂ ਤੇ ਉਹ ਪਾਣੀ ਵਾਲਾ ਮਸਲਾ ਖਰਾਬ ਕਰ ਗਿਆ ਸਾਡੇ ਹੁਣ ਵੀ ਬੜਾ ਵਾਰਾ 'ਚ ਜੇ ਹੁਣ ਇਹ ਜਿਹੜੀਆਂ ਪੱਠਾਂ ਨੇ ਨਾ ਹਾਂਜੀ ਸਾਰੀ ਦੁਨੀਆ ਦੇ ਪੱਠਾਂ ਜਿਹੜੀਆਂ ਨੇ ਜੀ ਜੀ ਇਹ ਸਾਨੂੰ ਉੱਥੋਂ ਪਈਆਂ ਨੇ ਮਸਲ 27,000 28,000 ਜੀ ਜੀ ਇੱਥੇ ਸਾਨੂੰ 35,000 ਮਿਲਦਾ ਇਹਨਾਂ ਦਾ ਆਖਿਆ ਵੀ ਨਹੀਂ ਦੇਣੀਆਂ ਹੁਣ ਇਹ ਵਾਸਤੇ ਕਿ ਜਿਹੜਾ ਸਾਨੂੰ ਘਾਟਾ ਪਿਆ ਇਹਨਾਂ 'ਚ ਪੂਰਾ ਕਰਨਾ ਠੀਕ ਹੈ ਬੜੇ ਲੋਕ ਮੰਗਦੇ ਨੇ ਇੱਕ ਦੇ ਔੜ ਮਾਂ ਨਹੀਂ ਦੇਣੀ ਠੀਕ ਹੈ ਜਿਉਂਦੀਆਂ ਨਾਲ ਸੁਣਦੀਆਂ ਨੇ ਇੱਕ ਵੀ ਦੇਣੀ ਇਹਨਾਂ ਪੱਠਾਂ ਦਾ 35 ਮਿਲਦਾ ਹਾਂਜੀ ਆਹ ਪੱਠ ਦਾ ਜ਼ੋਰ ਲੱਗਨੇ ਅਗਲੇ ਦਿਨ 35,000 ਰੁਪਏ ਆਖੇ ਨਹੀਂ 40 ਤੋਂ ਘੱਟ ਨਹੀਂ ਦੇਣੀ ਠੀਕ ਹੈ ਫੜੋ ਬਹਾਨਾ ਫੜੋ ਠੀਕ ਹੋ ਗਿਆ ਇੱਕ ਉਹ ਸਿੰਘ ਵਾਲੀ ਪੱਠ ਉਹਦਾ ਵੀ 35,000 ਰੁਪਏ ਜ਼ੋਰ ਲੱਗ ਗਿਆ ਅਮਰਲਾਂ ਦੇ ਬੰਦੇ ਮੈਂ ਨਹੀਂ ਦੇਣੀ ਸਿੰਘਾਂ ਵਾਲੀ ਪੱਠ ਦਾ ਹਾਂਜੀ ਉਹ ਪੱਠ ਅੱਛਾ ਜ਼ਬਰਦਸਤ ਇੱਕ ਉਹ ਪੱਠ ਵੀ ਸੂਣ ਵਾਲੀ ਉਹਦੇ ਤਾਂ ਪੈਰ ਕੀਤੇ ਇੱਕ ਇਹ ਸੂਣ ਵਾਲੀ ਇੱਕ ਉਹ ਪਰਾਂ ਸੂਣ ਵਾਲੀ ਇੱਕ ਇਹ ਜਿਹੜੀ ਆ ਜਾਂਦੀ ਸਿੰਘਾਂ ਵਾਲੀ ਇਹ ਵੀ ਸੂਣ ਵਾਲੀ ਸੂਣ ਵਾਲੀਆਂ ਪਿੱਛੇ ਹੀ ਨੇ ਕਿ ਇੱਥੇ ਆ ਕੇ ਬਣੀਆਂ ਨੇ ਕੁਝ ਪਿੱਛੋਂ ਹੀ ਕੋਈ ਸੂਣ ਆਇਆ ਨਾ ਤੀਸਰਾ ਚੌਥਾ ਮਹੀਨਾ ਲੱਗ ਪਿਆ ਇਹ ਵਿੱਚ ਕੁਝ ਜਿਹੜੀਆਂ ਰਹਿੰਦੀਆਂ ਹੁਣ ਉਹ ਬਣ ਵੀ ਗਈਆਂ ਨੇ ਕੁਝ ਉੱਥੇ ਹੀ ਬਣ ਗਈਆਂ 5-4 ਦਿਨ ਉੱਥੇ ਰਹੇ ਨੇ ਸਾਡੇ ਬੰਦੇ ਅੱਛਾ ਤੇ ਪੇਮੈਂਟ ਮੁੰਡੇ ਬਾਹਰੋਂ ਗੱਲ ਨਹੀਂ ਹੋਇਆ ਬੈਂਕਾਂ 'ਚ ਛੁੱਟੀਆਂ ਅੱਛਾ ਉਹਦੀ ਵਜ੍ਹਾ ਨਾਲ ਮਾਲ ਉੱਥੇ ਇਕੱਠਾ ਕਰੀ ਗਏ ਨੇ ਉਹ ਲੋਕ ਕਹਿੰਦੇ ਜੀ ਸਾਨੂੰ ਅੱਗੇ ਸਾਡੇ ਨਾਲ ਫਰਾਡ ਹੋਇਆ ਸਾਨੂੰ ਮਾਲ ਨਹੀਂ ਦਿਲਾਉਣਾ ਅੱਛਾ ਸਾਡਾ ਜੀ ਅੱਗੇ ਇੱਕ ਲਾਹੌਰ ਦੀ ਪਾਰਟੀ ਸੀ ਤੇ ਉਹ ਮਾਲ ਉਹਨਾਂ ਸਾਡੇ ਕੋਲ ਲੈ ਲਿਆ ਸਾਡੇ ਅਕਾਊਂਟ 'ਚ ਉਹਨਾਂ ਰਕਮ ਘੱਲ ਛੜੀ ਕਿ ਤੁਹਾਡੇ ਅਕਾਊਂਟ 'ਚ ਪੈਸੇ ਆ ਗਏ ਨੇ ਮਾਲ ਦਿਓ ਅੱਛਾ ਅਸਾਂ ਮਾਲ ਦੱਸ ਲਿਆ ਅੱਛਾ ਭਾਈ ਜੀ ਸਾਲ ਦਲੀਲ ਹੋਇਆ ਲੈ ਲਓ ਤੇ ਹਾਂ ਲੈ ਲਓ ਸਾਲ ਦਲੀਲ ਹੋਇਆ ਹੁਣ ਤੁਹਾਨੂੰ ਕਿੰਨੀ ਦੇਰ ਹੋ ਗਈ ਆ ਮਾਲ ਲਿਆਉਂਦੇ ਆ ਸਾਨੂੰ ਹੋ ਗਿਆ ਕੋਈ ਮਹੀਨਾ ਡੇਢ ਠੀਕ ਹੈ ਤੇ ਮਹੀਨੇ ਡੇਢ ਦੇ ਵਿੱਚ ਹੁਣ ਕਿੰਨਾ ਮਾਲ ਤੁਹਾਡਾ ਜ਼ਾਇਆ ਹੋਇਆ ਹੈ ਤੇ ਕਿੰਨਾ ਇੱਥੇ ਮੌਜੂਦ ਹੈ ਸਾਡਾ ਜੀ 8 ਬੱਕਰੀਆਂ ਜਿਹੜੀਆਂ ਨੇ ਅਸਾਂ ਵੇਚੀਆਂ ਨੇ ਅੱਛਾ 4 ਇੱਥੇ ਮਰਲੀ ਦਿੱਤੀਆਂ ਵੱਡੀਆਂ ਭੱਠਾਂ 4 ਪਿੰਡੀਆਂ ਕੋਠੀ ਨਹੀਂ ਉਰਲੇ ਪਾਸੇ ਇਹਨਾਂ ਲਈਆਂ ਨੇ ਛੋਟੀਆਂ ਭੱਠਾਂ ਜਿਹੜੀਆਂ ਵੱਡੀਆਂ ਵੇਚੀਆਂ ਜੋ ਕਿੰਨੇ ਦੀਆਂ ਵਿਕੀਆਂ ਤੇ ਛੋਟੀਆਂ ਕਿੰਨੇ ਦੀਆਂ ਵਿਕੀਆਂ ਵੱਡੀਆਂ ਦਿੱਤੀਆਂ ਜੇ 2 ਦਿੱਤੀਆਂ 30,000 ਤੇ 2 ਦਿੱਤੀਆਂ 32,000 ਦੀਆਂ
ਤੇ ਛੋਟੀਆਂ ਉਦੋਂ ਬਿਮਾਰ ਹੀ ਮਾਲ ਬੜਾ ਤੇ ਆਹ ਘਰ ਬਚਣੀਆਂ ਤੇ ਨਹੀਂ ਦਿਓ। ਠੀਕ ਹੋ ਗਿਆ। ਉਹ ਦੇਖਦੀਆਂ 32 ਹਜ਼ਾਰ ਦੀਆਂ ਤੇ ਛੋਟੀਆਂ 15 ਹਜ਼ਾਰ ਦੀਆਂ ਨੇ। ਠੀਕ ਹੈ। ਤੇ ਉਹਨਾਂ ਦੀ ਕੀ ਖਬਰ ਹੈ ਜਿਹੜਾ ਮਾਲ ਦਿੱਤਾ ਸਹੀ ਕਾਇਮ ਹੈ? ਬਿਲਕੁਲ ਸੈੱਟ। ਇਹਨਾਂ ਨਾਲ ਵੀ ਸੈੱਟ ਨਹੀਂ ਹੈ ਇਹ ਜ਼ਿਆਦਾ ਸੈੱਟ ਨਹੀਂ, ਉਹ ਬੜਾ ਹੀ ਸੈੱਟ। ਥੋੜੀਆਂ ਹਨ ਉਹਨਾਂ ਸੰਭਾਲ ਲਈਆਂ ਨੇ, ਉਹਨਾਂ ਨੂੰ ਨਹਾਲ ਧੁਆਲ ਕੋਈ ਨਹੀਂ ਚਮਕਦੀਆਂ ਨੇ, ਰੇਸ਼ਮੀ ਕੱਪੜਾ ਚਮਕਦਾ। ਕੀ ਬਾਤ ਆਹ ਇੱਕ ਦਿਨ ਯਾਰ ਨਹਾਲੀਆਂ ਜਿਉਂਦੀਆਂ ਹੁੰਦੀਆਂ ਉਦੋਂ ਲੋਕੀ ਦੇਖਦੇ ਨੇ ਗੱਲ ਹੋਈ ਨਾ ਸੋਹਣੀਆਂ ਲੱਗਦੀਆਂ। ਅੱਜ ਜਿੱਦਣ ਨੂੰ ਹੀ ਖੜਨੇ ਸਾਡੇ ਮਗਰ ਕਾਰਾਂ ਵਾਲੇ ਬੰਦੇ ਹੁੰਦੇ ਆਖਣਗੇ ਇੱਕ ਹੀ ਦੇਖ ਲਓ। ਮੈਂ ਯਾਰ ਨੂੰ ਸਾਨੂੰ ਜਿਹੜਾ ਘਾਟਾ ਪਿਆ ਹੈ ਇਹਨਾਂ 'ਚ ਪੂਰਾ ਕਰਨਾ। ਠੀਕ ਹੈ। ਤੇ ਜਿਉਂਦੀਆਂ ਰਹਿਣਗੀਆਂ ਆਪੇ ਇੱਕ ਇੱਕ ਸੂਆ ਸੁਣਦੀਆਂ ਤੇ ਪਿਛਲੀ ਕਸਰ ਨਿਕਲ ਜਾਏਗੀ। ਬਿਲਕੁਲ। ਨਹੀਂ ਹੁਣ ਇਹ ਕਿੰਨਾ ਮਾਲ ਕਿੰਨੇ ਥਾਈ ਮਾਲ ਹੈ ਤੁਹਾਡੇ? ਚੌਥੀ ਬੱਕਰੀ, ਚੌਥੀ ਬੱਕਰੀ ਸਣੇ ਲੈ ਲਓ। ਠੀਕ ਚਾਚਾ, ਬੜੀ ਮਿਹਰਬਾਨੀ, ਤੁਸੀਂ ਬੜੀ ਅੱਛੀ ਗੁਫ਼ਤਗੂ ਕੀਤੀ ਹੈ। ਤੁਸੀਂ ਹੁਣ ਇੱਥੇ ਆਖਰੀ ਗੱਲ ਦੇ ਤੌਰ 'ਤੇ ਦੱਸੋ ਕਿ ਅਗਰ ਕੋਈ ਨਵਾਂ ਬੰਦਾ ਬੱਕਰੀਆਂ ਦਾ ਸ਼ੌਕ ਰੱਖਦਾ ਹੈ ਉਹਨੂੰ ਕੀ ਹਦਾਇਤ ਕਰੋਗੇ ਯਾਰ ਬੱਕਰੀ ਇਹ ਚੀਜ਼ਾਂ ਦਾ ਖਿਆਲ ਰੱਖੀ ਬੱਕਰੀਆਂ ਦਾ? ਉਹ ਨਵਾਂ ਬੰਦਾ ਕੋਈ ਸ਼ੌਂਕ ਰੱਖੇ ਨਾ, ਹਾਂਜੀ, ਉਹਨੂੰ ਇਹ ਹਦਾਇਤ ਹੋਣੀ ਚਾਹੀਦੀ ਕਿ ਇੱਕ ਤਾਂ ਇਹਨਾਂ ਨੂੰ ਜਦੋਂ ਉੱਥੋਂ ਲੋਡ ਕਰਾਉਣ 5 ਗ੍ਰਾਮ ਦਾ ਟੀਕਾ ਉਦੋਂ ਵੀ ਲਾਉਣ ਇਹਨਾਂ ਨੂੰ। ਅੱਛਾ। ਜਦੋਂ ਆਣ ਕੇ ਲਾਉਣੀਆਂ ਸਭ ਤੋਂ ਪਹਿਲਾਂ 5 ਗ੍ਰਾਮ ਦਾ ਟੀਕਾ ਲੱਗਣਾ ਚਾਹੀਦਾ ਇਹਨਾਂ ਨੂੰ। ਠੀਕ ਹੈ। ਉਸ ਤੋਂ ਬਾਅਦ 'ਚ ਇਹਨਾਂ ਨੂੰ ਕੋਈ 5 7 8 ਦਿਨ ਹੀ ਹਿਸਾਬ ਨਾਲ, ਕਿਉਂਕਿ ਸਾਨੂੰ ਮਾਰ ਖਾਧੀ ਸਾਨੂੰ ਥੋੜ੍ਹਾ ਜਿਹਾ ਪਤਾ ਲੱਗਿਆ। ਇਹਦਾ ਫਾਇਦਾ ਹੋਈ 7 8 ਦਿਨ ਜਿਹੜਾ ਇਹਨਾਂ ਨੂੰ ਮਸਲਾ ਕਾਹਵਾ ਹੀ ਪਿਆਲਦਾ, ਇਹਨਾਂ ਨੂੰ ਪਾਣੀ ਨਹੀਂ ਸਾਡਾ। ਕਾਹਵਾ ਕਾਹਦਾ? ਕਾਹਵਾ ਮਸਲਾ ਬਣਾ ਲਓ, ਆ ਸੌਂਫ ਪਾ ਕੇ ਵਿੱਚ ਮਾਸਾ ਕੁ ਜਵੈਣ ਪਾ ਲਈ, ਉਹਦਾ ਕਾਹਵਾ ਬਣਾਉਣਾ। ਅੱਛਾ। ਉਹ ਕਾਹਵਾ ਹੀ ਇਹਨਾਂ ਨੂੰ ਦੇਣਾ, ਹੋਰ ਪਾਣੀ ਨਹੀਂ ਦੂਜਾ ਪਿਆਲਣਾ। ਠੀਕ ਹੈ। 8 7 ਦਿਨ ਉਸ ਤੋਂ ਬਾਅਦ ਪਈਆਂ ਪੀਣ ਜੋ ਮਰਜ਼ੀ। ਨਹੀਂ, ਇੱਕ ਚੀਜ਼ ਦਾ ਹੋਰ ਇਜ਼ਾਫਾ ਕਰ ਲਓ ਨਾ ਕਿ ਨਾਲ ਪਾਣੀ ਜਿਹੜਾ ਵਾਲ ਕੇ ਦੇਣਾ, ਸਾਦਾ ਪਾਣੀ ਨਹੀਂ ਦੇਣਾ। ਪਾਣੀ ਉਹ ਕਾਹਵਾ ਜਦੋਂ ਕਾਹਵਾ ਹੋਣਾ ਨਾ ਉਹ ਕਾਹਵਾ ਉਂਝ ਹੀ ਬਾਲ ਕਰਦਾ ਤੇ ਉਂਝ ਵੀ ਪਾਣੀ ਸਾਦਾ ਪਿਆਲਣਾ ਹੋਇਆ ਨਾ ਤੇ ਉਹ ਵੀ ਜਰਾ ਕੋਸਾ ਕਰਕੇ ਦੇਣਾ, ਵਿੱਚ ਮਾਸਾ ਕੁ ਲੂਣ ਸੁੱਟ ਲਿਆ ਕੇ ਪਾਣੀ ਭਾਰਾ ਨਾ ਰਹੇ। ਨਹੀਂ, ਨਾਲੇ ਜਿੱਥੇ ਐਡਾ ਮਹਿੰਗਾ ਮਾਲ ਲਿਆਈਦਾ ਤੇ ਇੱਥੇ ਜੇ ਨੈਸਲੇ ਦਾ ਪਾਣੀ ਵੀ ਪਿਲਾਉਣਾ ਪਏ ਤਾਂ ਪਿਲਾ ਲੈਣਾ ਚਾਹੀਦਾ। ਉਧਰ ਦਾ ਪਾਣੀ ਹੌਲਾ, ਸਾਡਾ ਪਾਣੀ ਭਾਰਾ ਤਾਂ ਨਹੀਂ ਸਿਖਾਉਂਦਾ ਇਹਨਾਂ ਨੂੰ। ਠੀਕ ਹੈ ਚਾਚਾ, ਬੜੀ ਮਿਹਰਬਾਨੀ, ਤੁਸੀਂ बड़ी अच्छी गुफ्तगू की है। अस्सलाम वालेकुम। दोस्तों, चैनल को सब्सक्राइब करें, बेल आइकन दबा दें, वीडियो को लाइक करें, कमेंट करें, शेयर करें।